ਹਾਂਜੀ ਬਾਬਿਓ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ। ਇਹ ਮੇਰੀ ਦੂਜੀ ਵੀਡੀਓ ਹੈਗੀ ਹੈ ਮੇਰੇ ਜਿਹੜੇ ਛੋਟੇ ਭੈਣ ਭਰਾ ਫਰੋਮ 18 years age to 25। ਜੇ ਤੁਹਾਡੇ ਵਿੱਚ ਕਿਹੜਾ ਹੈਗਾ ਲਾਈਕ ਯੂ ਵਾਂਟ ਟੂ ਡੂ ਸਮਥਿੰਗ ਇਨ ਟਰਮਸ ਆਫ ਬਿਜ਼ਨਸ, ਯੂ ਵਾਂਟ ਟੂ ਡੂ ਸਮਥਿੰਗ ਬੈਟਰ, ਰਾਈਟ। ਤੇ ਇਸ ਡਿਜੀਟਲ ਇਕੋਨਮੀ ਦੇ ਵਿੱਚ, ਇਸ ਸੋਸ਼ਲ ਮੀਡੀਆ ਦੇ ਵਰਲਡ ਦੇ ਵਿੱਚ ਐਂਡ ਇਸ ਅਟੈਂਸ਼ਨ ਇਕੋਨਮੀ ਦੇ ਵਿੱਚ ਜੇ ਤੁਸੀਂ ਕੁਛ ਨਾ ਕੁਛ ਕਰਨਾ ਚਾਹੁੰਦੇ ਹੋ, ਆਈ ਥਿੰਕ ਨਾਓ ਇਜ਼ ਦ ਬੈਸਟ ਟਾਈਮ ਟੂ ਡੂ ਇਟ। ਐਂਡ ਕਿਵੇਂ ਉਹਦੀ ਮੈਂ ਤੁਹਾਨੂੰ ਐਗਜ਼ਾਮਪਲ ਦੇਣ ਲੱਗਿਆ, ਉਹੀ ਮੈਂ ਤੁਹਾਨੂੰ ਐਕਸਪਲੇਨ ਕਰਨ ਲੱਗਿਆ। ਆਮ ਗੋਇੰ ਟੂ ਗਿਵ ਯੂ ਵਨ ਸਿੰਪਲ ਆਈਡੀਆ ਦੈਟ ਆਈ ਬਲੀਵ ਦੈਟ ਆਹੀ ਸਹੀ ਟਾਈਮ ਹੈਗਾ ਜੇ ਤੁਸੀਂ ਇਹਨੂੰ ਹੁਣ ਐਗਜ਼ੀਕਿਊਟ ਕਰਦੇ ਹੋ। In the long run, you're gonna make a lot of money, and it's the best time to set your foundation right now. Okay, think about this, right? ਆਲੇ ਦੁਆਲੇ ਕੀ ਚੱਲਦਾ ਇਸ ਟਾਈਮ? ਜੰਗ ਦਾ ਮਾਹੌਲ ਆ, Iran, Israel, US, pretty much whole world kind of in like chaos right now. And ਜੇ ਤੁਸੀਂ ਇੰਡੀਆ ਦੇ ਵਿੱਚ ਬੈਠੇ ਹੋ, ਆਸਟ੍ਰੇਲੀਆ ਦੇ ਵਿੱਚ ਬੈਠੇ ਹੋ, ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਹੋ, and you got access to your cell phone, to your computer and internet, I think now is the best time that you do it. And the simplest business idea that I want to give you is you need to start leveraging on this attention economy. The way you do is by starting a media page. Now, I'm not talking about go with the very small vision of starting a theme page, है ना। ਆਪਾਂ ਇੰਸਟਾਗ੍ਰਾਮ ਦੇ ਉੱਤੇ, ਟਿਕਟੋਕ ਦੇ ਉੱਤੇ ਬਹੁਤ ਸਾਰੇ ਦੇਖਦੇ ਹਾਂ ਲੋਕਾਂ ਨੇ ਥੀਮ ਪੇਜ ਬਣਾਏ ਹੁੰਦੇ ਆ, ਲੋਕਾਂ ਨੇ ਵੱਖਰੇ ਪੇਜ ਬਣਾਏ ਹੁੰਦੇ ਆ, ਬਟ ਉਹ ਬਣਾ ਲੈਂਦੇ ਆ, ਉਹਨਾਂ ਕੋਲੇ ਲੋਕੀ ਹੁੰਦੇ ਆ, ਬਟ they don't know how to monetize it, right? So what I want you to do, I want you to focus on your page. ਉਸ ਤੋਂ ਪਹਿਲਾਂ ਫੋਕਸ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਤੁਸੀਂ ਕਲੌਡ, ਜੈਮੀਨਾਈ, ਚੈਟ GPT, ਕਿਸੇ ਵੀ ਚੈਟ ਬੋਰਡ ਦੇ ਵਿੱਚ ਪਹਿਲਾਂ ਜਾਓ, ਉੱਥੇ ਜਾ ਕੇ ਇੱਕ ਬਿਜ਼ਨਸ ਆਈਡੀਆ ਪਾਓ ਕਿ ਲੁੱਕ, my goal is to cover all the geopolitical news. ਤੇ ਉਸ ਬੇਸ ਦੇ ਉੱਤੇ ਮੈਂ ਇੱਕ ਨਿਊਜ਼ ਡਿਸਟ੍ਰੀਬਿਊਸ਼ਨ ਚੈਨਲ, ਨਿਊਜ਼ ਡਿਸਟ੍ਰੀਬਿਊਸ਼ਨ ਮੀਡੀਆ ਕੰਪਨੀ ਸ਼ੁਰੂ ਕਰਨੀ ਚਾਹੁੰਦੀ ਆ। ਐਂਡ ਮੈਨੂੰ ਆਈਡੀਆਜ਼ ਦੇ, ਮੈਨੂੰ ਬਿਜ਼ਨਸ ਨਾਮ ਦੇ। ਤੁਸੀਂ ਪਹਿਲਾਂ ਉਹਨਾਂ 'ਚੋਂ ਇੱਕ ਨਾਮ ਪਿਕ ਕਰੋ ਜਿੱਥੇ ਵੀ ਤੁਸੀਂ ਰਹਿੰਦੇ ਪਾਓ। ਇਫ ਯੂ ਲੈਟਸ ਸੇ ਯੂ ਲਿਵਿੰਗ ਇਨ ਕੈਨੇਡਾ, ਬਰੈਂਪਟਨ, ਰਾਈਟ, ਯੂ ਕੈਨ ਜਸਟ ਸੇ Brampton News. You can just say Canadian news, right? Any sort of news. For example, I've got my own media distribution channel that I'm building it up, and 30 ਦਿਨਾਂ ਦੇ ਵਿੱਚ we are hitting, I think, 2.6 million views only on Instagram. And ਹੁਣ ਆਪਾਂ ਉਹਨੂੰ diversify ਕਰਦੇ ਪਏ ਹਾਂ. Now we're going on to TikTok, YouTube, Twitter, in Facebook as well. Facebook ਦੇ ਉੱਤੇ audience build ਹੁੰਦੀ ਪਈ ਹੈ. So what I'm trying to say is ਕਿ ਆਪਣੇ ਕਿਸੇ ਵੀ ਲੋਕਲ ਜਿੱਥੇ ਵੀ ਤੁਸੀਂ ਰਹਿੰਦੇ ਪਏ ਹੋ, ਉੱਥੋਂ ਦੀ ਮਤਲਬ ਆਪਣੀ ਕੋਈ ਬ੍ਰਾਂਡਿੰਗ ਪਿਕ ਕਰੋ, ਜਾਂ ਤੁਸੀਂ ਉਸ ਕੰਟਰੀ ਦੀ ਬ੍ਰਾਂਡਿੰਗ ਪਿਕ ਕਰੋ based on that country or whatever, ਤੇ ਇੱਕ ਨਿਊਜ਼ ਮੀਡੀਆ ਚੈਨਲ ਸ਼ੁਰੂ ਕਰੋ। Now, very simple, ਜਿਹੜੀ ਵੀ ਕੰਟਰੀ ਦੇ ਵਿੱਚ ਤੁਸੀਂ ਰਹਿੰਦੇ ਪਏ ਹੋ, ਹਰ ਇੱਕ ਕੰਟਰੀ ਦੇ ਵਿੱਚ ਉਹਦੇ ਕਾਪੀਰਾਈਟ ਲਾਅ ਹੁੰਦੇ ਆ। ਇੱਕ ਕਾਪੀਰਾਈਟ ਲਾਅ ਯੂਨੀਵਰਸਲ ਵੀ ਆ, ਬਟ ਹਰ ਇੱਕ ਕੰਟਰੀ ਦੇ ਵਿੱਚ ਕਾਪੀਰਾਈਟ ਲਾਅ ਹੁੰਦੇ, ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਸਟੱਡੀ ਕਰੋ। I'm gonna give you a really simple idea, business idea, right? So ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਉਹ ਕਾਪੀਰਾਈਟ ਲਾਅ ਜਿਹੜੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਸਟੱਡੀ ਕਰਨਾ, ਫਿਰ ਉਹਨਾਂ ਦੇ ਵਿੱਚ ਇੱਕ ਲੂਪ ਹੋਲ ਲੱਭਣੀ ਹੈ ਕਿ based on what's going on in the world, ਜਿੰਨੀਆਂ ਵੀ ਨਿਊਜ਼ ਆਨਲਾਈਨ ਮੀਡੀਆ ਦੇ ਉੱਤੇ ਚੱਲਣ ਦੀਆਂ ਇਸ ਟਾਈਮ, ਉਹ ਚੀਜ਼ਾਂ ਜਿਹੜੀਆਂ ਟ੍ਰੈਂਡਿੰਗ ਦੇ ਵਿੱਚ ਆ। and now it's your time to leverage on that interest, ਕਿਉਂਕਿ ਲੋਕਾਂ ਦੇ ਵਿੱਚ ਉਹ ਇੰਟਰਸਟ ਆ ਤੇ ਆਲਰੇਡੀ ਉਹ ਲੋਕੀ ਚਾਹੁੰਦੇ ਆ ਕਿ ਸਾਨੂੰ ਅਪਡੇਟਡ ਨਿਊਜ਼ ਮਿਲ, ਰਾਈਟ। ਸੋ what do, you go and ਕਾਪੀਰਾਈਟ ਲਾਅ ਜਿੰਨੇ ਵੀ ਹੈਗੇ ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਸਟੱਡੀ ਕਰੋ। ਹੁਣ ਉਹਨਾਂ ਦੇ ਅੰਦਰ ਰਹਿ ਕੇ ਜਿਹੜਾ ਕਿ ਇੱਕ ਨਿਊਜ਼ ਆ, ਜਿਹੜੇ ਰਿਪੋਰਟਰਸ ਆ, ਜਿੰਨੇ ਵੀ ਮਤਲਬ ਬਿਗ ਜਿਹੜੇ ਕਹਿ ਲਓ ਕਿ ਲੈਗੇਸੀ ਮੀਡੀਆ ਨਿਊਜ਼ ਚੈਨਲ ਹੈ, ਉਹਨਾਂ ਦੇ ਰਿਪੋਰਟਰ ਆਲਰੇਡੀ ਹੈਗੇ ਆ। ਉਹ ਜਿਹੜੀ ਨਿਊਜ਼ ਪ੍ਰੋਡਿਊਸ ਕਰਦੇ ਵੀ, ਤੁਸੀਂ ਉਹਨੂੰ ਰੀ-ਅਪਲੋਡ ਕਰੋ, ਰੀਪਰਪਸ ਕਰੋ, ਰੀਯੂਜ਼ ਕਰੋ, ਬਾਈ ਗਿਵਿੰਗ them credits, ਬਾਈ ਫੋਲੋਇੰਗ ਕਾਪੀਰਾਈਟ ਲਾਅਸ। ਕਿਉਂਕਿ ਕਾਪੀਰਾਈਟ ਜਿਹੜੇ ਲਾਅ ਹੈ, ਇਹਨਾਂ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ। ਜੇ ਤੁਸੀਂ ਨਹੀਂ ਫੋਲੋ ਕਰਦੇ, ਤੁਹਾਡੇ ਕੱਲ੍ਹ ਨੂੰ ਕਾਪੀਰਾਈਟ ਸਟ੍ਰਾਈਕ ਆ ਜਾਣੀ ਹੈ ਤੇ ਤੁਹਾਡਾ ਜਿੰਨਾ ਬਿਜ਼ਨਸ ਹੈਗਾ ਸਾਰਾ ਥੱਲੇ ਚੱਲ ਜਾਣਾ। ਸੋ I'm not saying ਕਿ ਇਹ ਕੋਈ ਨਵੀਂ ਚੀਜ਼ ਆ। People have already done it and they have done it on large scale. ਉਹਦੇ ਉੱਤੇ ਬਾਅਦ 'ਚ ਤੁਸੀਂ ਆਪਣੀ ਕਮੈਂਟਰੀ ਦੇਣੀ ਸ਼ੁਰੂ ਕਰੋ। ਉਹਦੇ ਉੱਤੇ ਤੁਸੀਂ ਬਾਅਦ ਦੇ ਵਿੱਚ ਨਿਊਜ਼ ਪਬਲਿਸ਼ ਕਰਨੀ ਸ਼ੁਰੂ ਕਰੋ ਆਪਣੇ ਲੋਕਲ ਬਿਜ਼ਨਸਿਸ ਦੀਆਂ। ਮੈਂ ਤੁਹਾਨੂੰ ਮੋਨੇਟਾਈਜੇਸ਼ਨ ਦਾ ਵੀ ਤਰੀਕਾ ਦਿੰਦਾ। ਸਾਰਿਆਂ ਨੂੰ ਵੱਡੀ ਐਗਜ਼ਾਮਪਲ ਤੁਹਾਡੇ ਕੋਲ ਇੱਥੇ ਹੈਗੀ ਹੈ। ਜੇ ਤੁਸੀਂ ਕਿਸੇ ਨੂੰ ਕਾਪੀ ਕਰਨਾ ਚਾਹੁੰਦੇ ਹੋ ਕਿ ਆਪਾਂ ਇਹਨੂੰ ਵੱਡਾ ਬਿਜ਼ਨਸ ਕਿਵੇਂ ਬਣਾ ਸਕੀਏ, ਯੂ ਗੋ ਫੋਲੋ ਅ ਪੇਜ ਕਾਲਡ ਵੈਲਿਊਟੇਨਮੈਂਟ ਬਾਏ ਪੈਟਰਿਕ ਬੈਟ ਡੇਵਿਡ। US ਦੇ ਵਿੱਚ ਬੰਦਾ ਉਹ, ਐਂਡ he's done it,
वैल्यूटेनमेंट, ठीक है, शेयर वाला ਉਹਦਾ ਲਾਲ ਜਿਹਾ ਲੋਗੋ ਆ। Go and see how that guy is operating. He's operating on large scale. He's got no news media channel, ਕੋਈ ਨਹੀਂ ਹੈਗਾ ਉਹਨੇ ਰਿਪੋਰਟਰ ਰੱਖੇ ਹੋਏ ਨਾ। They run their own show. ਖਬਰਾਂ ਆਉਂਦੀਆਂ, ਜਿਹੜੀ ਵੀ ਚੀਜ਼ ਆਉਂਦੀ ਬਾਹਰ, what they do commentary, 3-4 ਬੰਦੇ ਬਹਿ ਕੇ। But at the moment, maybe you don't have those people, you don't have the resources at the moment. What I'm saying initially कि ਤੁਸੀਂ ਜੇ ਤੁਹਾਡੇ ਕੋਲ ਫੋਨ ਹੈ, ਕੰਪਿਊਟਰ ਹੈਗਾ, ਵਾਈਫਾਈ ਹੈਗਾ, you can do this. So follow ਕਰੋ ਉਹਨਾਂ ਦਾ structure and based on what you already got, reproduce that content by putting your logo on it, by doing all sorts of, ਮਤਲਬ ਇਹਨੂੰ ਜੇ ਸ਼ੁਰੂ ਕਰਨਾ ਤੇ ਇਸ ਤਰੀਕੇ ਨਾਲ ਸ਼ੁਰੂ ਕਰਨਾ ਕਿ ਤੁਹਾਡਾ ਇੱਕ ਪ੍ਰੋਪਰ ਬਿਜ਼ਨਸ ਹੈ, ਨਾ ਕਿ ਇੱਕ ਥੀਮ ਪੇਜ ਹੈ। ਕਿਉਂਕਿ ਜੇ ਤਾਂ ਤੁਸੀਂ ਐਜ਼ ਅ ਪ੍ਰੋਪਰ ਬਿਜ਼ਨਸ ਸ਼ੁਰੂ ਕਰੋਗੇ, then you're gonna look like a proper business, okay? Then people can pay you money. ਤੇ ਅੱਜ ਕੱਲ ਦੇ ਟਾਈਮ ਦੇ ਵਿੱਚ, you know social media is booming, you know social media has the power, you know who's got the attention, that person can control the narrative. So what do? Here is the opportunity. ਤੁਸੀਂ ਇਸ ਟਾਈਮ ਨੂੰ ਲੈਵਰੇਜ ਕਰਨਾ ਹੈ to start your news media channel, and then ਉਸ ਚੀਜ਼ ਤੋਂ ਜਿਹੜੀ ਤੁਹਾਨੂੰ ਅਟੈਂਸ਼ਨ ਆਉਣੀ, ਉਹ ਅਟੈਂਸ਼ਨ ਨੂੰ ਤੁਸੀਂ ਲੈਵਰੇਜ ਕਰਨਾ going to local businesses and telling them, hey, I've got a page, ਆ ਮੇਰਾ ਪੇਜ ਆ, ਇਹਦੇ ਉੱਤੇ ਇੰਨੀ ਰੀਚ ਆ, do you want me to feature your business on it? And ਉਹ ਬੰਦਾ ਕਹੂਗਾ, okay bro, let's do this. Okay, if you want me to feature your business, either it's a post like a single photo, video, reel, ਕਿਸੇ ਵੀ ਤਰੀਕੇ ਦੀ ਕੁਛ ਵੀ ਹੈਗਾ, pay me money. $250 for one feature, $300 for another feature. Whole package, story, reel, post, articles on your website. Do that. $800 monthly basis. I want to be your partner. I will promote your business on regular basis. Give me $1,000 per month. ਤੁਸੀਂ ਹੁਣ ਐ imagine ਕਰਕੇ ਦੇਖੋ, if you can just get a hold of 15 businesses and $15,000 per month in your pocket. $15,000, and ਉਸ ਤੋਂ ਬਾਅਦ money comes in. Start learning how to run paid Facebook ads, all right? ਤੇ ਉਸ ਤੋਂ ਬਾਅਦ what you can also do, you can start investing in hiring a graphic designer, ਜਿਹੜੇ ਕਿ ਵਧੀਆ ਸੋਹਣੇ graphic produce ਕਰਕੇ ਦੇਵੇ ਤੇ and then you can just upload on your social media. Then start your own YouTube channel, start your own show, do your commentary. Now ਹੁਣ ਇੱਥੇ ਇਹ ਚੀਜ਼ ਹੋ ਸਕਦੀ, if you're in a foreign country like Australia, Canada, US, right? You might not speak good English. I've got the same issue. I'm not doing it at the moment, right? You probably don't speak good English and you're not confident of being on camera. So it's all right, completely fine. What do? Once you start making money, let's just say $15,000 to $20,000 or $10,000, you go find freshly graduated journalists. And how you do? You go to university, go build some connection with some of the universities, right? Go to them, tell them, hey, I've got this news media channel and I want your new graduate to come over, because ਉਹ journalist ਹੈ, ਉਹਨਾਂ ਨੂੰ ਪਤਾ, ਉਹਨਾਂ ਨੇ already study ਕੀਤੀ ਹੋਈ ਹੈ, they knew. ਤੁਸੀਂ ਉਹਨਾਂ ਨੂੰ ਆਪਣੇ ਸਟੈਂਡਰਡ ਦੱਸੋ ਕਿ ਮੇਰੇ ਆਹ ਬਿਜ਼ਨਸ ਦੇ ਸਟੈਂਡਰਡ, ਮੇਰੇ ਆਹ ਨਿਊਜ਼ ਦੇ ਸਟੈਂਡਰਡ ਹੈ, and tell them this is how you speak, this is how you talk, this is what you do. And ਕਿਉਂਕਿ ਉਹ ਬੰਦੇ ਲੋਕਲ ਆ, ਗੋਰਿਆਂ ਦਾ ਫੇਸ ਆ, their face, people are gonna respect you, people are gonna look at your business as you are a genuine media distribution channel, a news media channel. That's how you do, bro. And I'm telling you, I don't want to give you so many ideas. There are plenty of other things that we can do in this time frame, but ਇਸੇ ਆਈਡੀਆ ਦੇ ਉੱਤੇ ਜੇ ਤੁਸੀਂ ਚੰਗੇ ਤਰੀਕੇ ਦੇ ਨਾਲ ਕੰਮ ਕਰੋ, ਇਹਨੂੰ ਵਧੀਆ ਤਰੀਕੇ ਦੇ ਨਾਲ ਮੋਨੀਟਾਈਜ਼ ਕਰੋ, ਇਹਦੇ ਉੱਤੇ 3 ਮਹੀਨੇ ਲਾ ਕੇ 4 ਮਹੀਨੇ ਲਾ ਕੇ ਵਧੀਆ ਡਟ ਕੇ ਕੰਮ ਕਰ ਲਓ, bro, you got the money. ਤੇ ਹੌਲੀ ਹੌਲੀ 2026 ਚੱਲਣ ਦਿਆ ਹੈ, 2027 ਦੇ ਵਿੱਚ ਬਹੁਤ ਸਾਰੇ ਟੂਲ ਆ ਰਹੇ ਨੇ, ਮੇਬੀ 2026 ਦੇ ਵਿੱਚ ਸਾਡੇ ਕੋਲ ਬਹੁਤ AI ਟੂਲਸ ਆ ਜਾਣੇ ਆ। ਆਟੋਮੇਸ਼ਨ ਦੇ ਉੱਤੇ ਲਾ ਦਿਓ ਸਾਰਾ ਕੰਮ, ਕਿ ਤੁਸੀਂ ਜਿਹੜੀਆਂ ਨਿਊਜ਼ ਆ ਉਹ ਤੁਹਾਨੂੰ GPT ਲੱਭ ਕੇ ਦੇਵੇ, ਕੋਈ ਵੀ AI ਚੈਟਬੋਟ ਲੱਭ ਕੇ ਦੇਵੇ, ਉਹਨੂੰ ਤੁਸੀਂ ਪੈਰਾਫਰੇਜ਼ ਕਰੋ, ਰੀਫਰੇਸ਼ ਕਰੋ, ਰੀਪਰਪਸ ਕਰੋ in your own way, and then automate, start uploading. ਇਹੀ ਇੱਕ ਬਿਜ਼ਨਸ ਆਈਡੀਆ bro। ਤੇ ਮੈਂ ਕੁਇਕਲੀ, ਮਤਲਬ ਮੇਰੇ ਦਿਮਾਗ ਦੇ ਵਿੱਚ ਜਦੋਂ ਚੀਜ਼ ਆਈ, ਮੈਂ ਲਾਈਕ bro, I gotta tell this to you guys. ਠੀਕ ਹੈ, ਤੇ ਜੇ ਤੁਸੀਂ ਇਹਨੂੰ ਇੰਪਲੀਮੈਂਟ ਕਰ ਲਓ ਵਧੀਆ ਤਰੀਕੇ ਦੇ ਨਾਲ, I believe you're gonna do something good. and ਜੇ ਤੁਹਾਨੂੰ ਇਹ ਆਈਡੀਆ ਵਧੀਆ ਲੱਗਾ ਹੋਵੇ,
ਤੁਸੀਂ ਆਪਣੇ ਵੀਰ ਨੂੰ ਸਪੋਰਟ ਕਰਨਾ ਚਾਹੁੰਦੇ ਹੋ ਪਲੀਜ਼ ਸਬਸਕ੍ਰਾਈਬ ਟੂ ਦਿਸ ਚੈਨਲ ਐਂਡ ਮੇਰੇ ਇੰਸਟਾਗ੍ਰਾਮ ਚੈਨਲ ਦੇ ਉੱਤੇ ਵੀ ਜੇ ਤੁਸੀਂ ਜੁੜਨਾ ਚਾਹੁੰਦੇ ਹੋ ਇੰਸਟਾਗ੍ਰਾਮ ਦੇ ਉੱਤੇ ਜੁੜ ਸਕਦੇ ਹੋ ਵਿਚ ਇਜ਼ ਦਾ ਮਿਕੀ ਫਾਰਮਰ। ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਐਨੀਵੇ ਪਾ ਹੀ ਦੇਣਾ, ਸੋ ਤੁਸੀਂ ਮੈਨੂੰ ਉੱਥੇ ਜਾ ਕੇ ਫੋਲੋ ਕਰ ਸਕਦੇ ਜੇ। ਅਤੇ ਬਰੋ ਉਹੀ ਗੱਲ ਆ, ਮੈਂ ਚਾਹੁੰਦਾ ਕਿ ਆਪਣੀ ਜਿਹੜੀ ਜਨਰੇਸ਼ਨ ਹੈਗੀ ਆਪਾਂ ਸਾਰੇ ਭਾਈਚਾਰਾ ਹੈਗਾ ਵੀ ਸ਼ੁੱਡ ਗਰੋ ਮੈਨ, ਵੀ ਡੈਫੀਨਟਲੀ ਸ਼ੁੱਡ ਗਰੋ ਐਂਡ ਯਾ ਲੈਟਸ ਕਨੈਕਟ। ਐਂਡ ਜੇ ਤੁਹਾਨੂੰ ਕੋਈ ਹੋਰ ਸਵਾਲ ਤੁਹਾਡੇ ਦਿਮਾਗ ਦੇ ਵਿੱਚ ਹੋਵੇ, ਜੇ ਤੁਹਾਨੂੰ ਆਈਡੀਆ ਵਧੀਆ ਲੱਗਾ ਹੋਵੇ, ਲੈਟ ਮੀ ਨੋ ਇਨ ਕਮੈਂਟਸ। ਜੇ ਤੁਸੀਂ ਕਿਸੇ ਹੋਰ ਤਰੀਕੇ ਦੀ ਵੀਡੀਓ ਚਾਹੁੰਦੇ ਹੋ, ਕਿਸੇ ਹੋਰ ਤਰੀਕੇ ਦਾ ਆਈਡੀਆ ਚਾਹੁੰਦੇ ਹੋ, ਮੈਨੂੰ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਲੱਭ ਕੇ ਦੇਵਾਂ ਜਾਂ ਆਪਣੇ ਪਰਸਪੈਕਟਿਵ ਤੋਂ, ਆਪਣੇ ਐਕਸਪੀਰੀਅੰਸ ਤੋਂ ਕੁਛ ਦੇਵਾਂ, ਤਾਂ ਵੀ ਮੈਨੂੰ ਦੱਸੋ।